ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੈਂ ਮਨਵੀਰ from hipointtrucksales ਅੱਜ ਅਸੀਂ ਤੁਹਾਨੂੰ ਦਿਖਾਉਂਦੇ ਹਾਂ 2020 ਦਾ Kenworth W990 with Cummins X15 let's take a look ਚੁੰਨੀ ਮੇਰੀ ਰੰਗ ਦੇ ਲਲਾਰੀਆ ਮੇਰੇ ਯਾਰ ਦੀ ਗੱਡੀ ਦੇ ਨਾਲ ਦੀ ਚੁੰਨੀ ਮੇਰੀ ਰੰਗ ਦੇ ਲਲਾਰੀਆ ਮੇਰੇ ਯਾਰ ਦੀ ਗੱਡੀ ਦੇ ਨਾਲ ਦੀ ਤੇ ਇਸ ਟਰੱਕ ਦੇ ਨਾਲ ਆਉਂਦਾ ਹੈ 18 speed transmission 565 horsepower ਤੇ 4.10 ratio ਤੇ ਇਸ ਟਰੱਕ ਦਾ wheel base ਹੈ 243 ਤੇ 46000 rear axle ਹੋਰ ਜਾਣਕਾਰੀ ਲਈ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ 1-866-766-8484 ਜਾਂ ਤੁਸੀਂ ਸਾਨੂੰ ਅੱਜ ਵਿਜ਼ਿਟ ਕਰੋ at 5810 Shawson Drive in Mississauga, Ontario